प्रोग्राम विशेष मुलाकात तुहाडा स्वागत है जी। साडी कोशिश हुंदी है कि इस प्रोग्राम दे विच तुहाडे कोई कलाकार होवे, साहित्यकार होवे, अदाकार होवे, कोई समाज सेवक होवे, कोई पॉलिटिशियन होवे, असीं उन्हां नाल तुहाडी मुलाकात करवाउने आ। अज साडे स्टूडियो दे विच साडे ब्रैम्पटन नॉर्थ तो जिहड़े उत्थों दे मैंबर पार्लीमेंट ने दूजी वारी ਉਹ ਚੁਣੇ ਗਏ ਨੇ ਤੇ ਸਾਡੇ ਬਰੈਂਪਟਨ ਨਾਰਥ ਦੇ ਏਰੀਆ ਨੂੰ ਰਿਪਰੈਜ਼ੈਂਟ ਕਰਨੇ ਨੇ ਰੂਬੀ ਸੋਹਤਾ ਅੱਜ ਸਾਡੇ ਸਟੂਡੀਓ ਵਿੱਚ ਨੇ। ਰੂਬੀ ਜੀ ਤੁਹਾਡਾ ਸਵਾਗਤ ਹੈ। ਥੈਂਕ ਯੂ। ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਤੇ ਤੁਹਾਡੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ? ਹਾਂਜੀ ਬਹੁਤ ਵਧੀਆ। ਪਹਿਲਾਂ ਤੁਹਾਨੂੰ ਵਧਾਈਆਂ, ਦੂਸਰੀ ਵਾਰੀ ਤੁਸੀਂ ਇਲੈਕਟ ਹੋਏ ਹੋ। ਥੈਂਕ ਯੂ ਵੈਰੀ ਮਚ। ਸੈਕੰਡਲੀ ਤੁਹਾਨੂੰ ਇਸ ਗੱਲ ਤੁਸੀਂ ਨੋਮੀਨੇਟ ਕੀਤੇ ਗਏ ਹੋ ਐਜ਼ ਅ ਚੇਅਰ ਆਫ ਪ੍ਰੋਸੀਜਰ ਆਫ ਹਾਊਸ ਅਫੇਅਰਸ ਕਮੇਟੀ ਐਂਡ ਮੈਂਬਰ ਆਫ ਫੋਰਨ ਅਫੇਅਰਸ ਕਮੇਟੀ। ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ। ਹਾਂਜੀ ਥੈਂਕ ਯੂ। ਯਾ ਆਈ ਥਿੰਕ procedure committee ਤੇ ਮੈਂ ਪਿਛਲੇ 4 ਸਾਲ ਵੀ ਰਹੀ ਹੈਗੀ ਹਾਂ, so I have lots of experience now on that committee, and it's a very important committee in parliament, so ਉਹਨੂੰ chair ਕਰਨ ਦਾ ਮੌਕਾ is fantastic. I get to work with all parties. Actually ਰੂਬੀ ਮੈਂ ਸਵਾਲਾਂ ਦੇ ਬਾਅਦ ਚਾਹਾਂਗਾ ਇਹ ਕਮੇਟੀ ਕਰਦੀ ਕੀ ਹੈ, ਕਿਉਂਕਿ ਸਾਨੂੰ ਅਸੀਂ ਲੋਕਾਂ ਨੂੰ ਖਬਰਾਂ ਦੇ ਵਿੱਚ ਬਹੁਤ ਧਿਆਨ ਰੱਖਦੇ ਹਾਂ, ਬਹੁਤ ਕੁਛ ਰੱਖਦੇ ਹਾਂ, ਜਿਹੜਾ ਪਾਰਲੀਮੈਂਟ ਦਾ ਪ੍ਰੋਸੀਜਰ ਹੈ ਉਹਦੇ ਵਿੱਚ ਸਾਨੂੰ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੈ ਇਹ ਕਮੇਟੀ ਕੀ ਚੀਜ਼ ਹੈ, ਕੀ ਕਰਦੀ ਹੈ। ਦੇਖੋ ਇਹਦੇ ਬਾਰੇ ਤਾਂ ਐਮਪੀਜ਼ ਵੀ ਬਹੁਤ ਹੁੰਦੇ ਨੇ ਜਿਨ੍ਹਾਂ ਨੂੰ ਨਹੀਂ ਇੰਨਾ ਪਤਾ ਹੈਗਾ, ਰਾਈਟ। ਪ੍ਰੋਸੀਜਰ ਤੇ ਸਿਰਫ ਕੋਈ ਲੋਕ ਹੀ ਧਿਆਨ ਦਿੰਦੇ ਹੈਗੇ ਆ। ਆਈ ਮੀਨ ਇਵਨ ਜਦੋਂ ਮੈਂ ਲਾਅ ਸਕੂਲ ਦੇ ਵਿੱਚ ਸੀਗੀ, ਜੋ ਪ੍ਰੋਸੀਜਰਲ ਲਾਅ ਦੀ ਕਲਾਸ ਸੀਗੀ, ਇਟ ਵਾਜ਼ ਕੰਸੀਡਰਡ ਟੂ ਬੀ ਅ ਲਿਟਲ ਬਿਟ ਮੋਰ the less interesting subjects, ਪਰ even as a lawyer ਤੁਸੀਂ ਜਾਣਦੇ ਹੈਗੇ ਹੋ ਵੀ ਜੇ ਤੁਹਾਨੂੰ ਪ੍ਰੋਸੀਜਰ ਚੰਗੀ ਤਰ੍ਹਾਂ ਨਹੀਂ ਪਤਾ ਹੈਗਾ ਤੁਸੀਂ ਕਈ ਗਲਤੀਆਂ ਕਰ ਸਕਦੇ ਹੈਗੇ ਹੋ ਜਿਹਦੇ ਨਾਲ ਤੁਹਾਡੇ ਕਲਾਇੰਟ ਨੂੰ ਹਾਰ ਸਕਦਾ ਹੈਗਾ ਆ, ਡਿਲੇ ਪੈ ਸਕਦਾ, ਐਂਡ ਲੋਟਸ ਆਫ ਇਸ਼ੂਜ਼ ਯੂ ਕੈਨ ਫੇਸ। ਸੋ ਸੇਮ ਵਿਥ ਪਾਰਲੀਮੈਂਟ, ਇਫ ਕਿਸੇ ਪਾਰਟੀ ਨੂੰ ਪ੍ਰੋਸੀਜਰ ਚੰਗੀ ਤਰ੍ਹਾਂ ਨਹੀਂ ਸਮਝਦਾ ਹੈਗਾ, it could be a catastrophe for that party, right? So it's very important to have procedural experts, and in this committee general public ਠੀਕ ਆ ਇੰਨਾ ਉਹਨਾਂ ਲਈ ਇੰਨਾ ਇੰਟਰਸਟਿੰਗ ਟੌਪਿਕ ਨਹੀਂ ਹੈਗਾ, ਪਰ ਕੁਛ ਚੀਜ਼ਾਂ ਵੀ ਉਹਨਾਂ ਦੇ ਨਾਲ ਵੀ ਜੁੜੀਆਂ ਹੈਗੀਆਂ ਨੇ, ਜਿਸ ਤਰ੍ਹਾਂ ਇਲੈਕਟੋਰਲ ਬਾਉਂਡਰੀਜ਼ ਜੋ ਆਪਣੀਆਂ ਹੈਗੀਆਂ ਨੇ ਰਾਈਡਿੰਗਸ ਦੀਆਂ, ਉਹ ਇਸ ਕਮੇਟੀ ਡਿਸਾਈਡ ਕਰਦੀ ਹੈਗੀ ਹੈ, ਰਿਵਿਊ ਕਰਦੀ ਹੈਗੀ ਹੈ ਦੁਬਾਰਾ ਜਦੋਂ ਟਾਈਮ ਪੀਰੀਅਡ ਅਪ ਹੁੰਦਾ। ਇਲੈਕਸ਼ਨ ਲਾਜ਼ ਜੋ ਡਿਬੇਟਸ ਕਮਿਸ਼ਨਰ ਬਣਾਇਆ ਗਿਆ ਉਹ ਇਸ ਕਮੇਟੀ ਦੇ ਥੱਲੇ ਉਹ ਰਿਵਿਊ ਕਰਦੀ ਹੈਗੀ ਆ ਉਸ ਇਸ਼ੂ ਨੂੰ ਵੀ। ਸੋ ਉਹ ਤਾਂ ਲੋਕਾਂ ਦੇ ਨਾਲ ਜੁੜੀਆਂ ਹੋਈਆਂ, ਇਲੈਕਸ਼ਨ ਸਿਸਟਮ ਆਪਣਾ ਆਪਣਾ ਡੈਮੋਕ੍ਰੈਟਿਕ ਰੂਲਸ and policies ਜੋ ਹੈਗੀਆਂ ਨੇ। and then ਦੂਸਰੀ ਚੀਜ਼ ਹੈਗੀ ਆ ਜੋ ਮੈਂਬਰਸ ਦਾ ਜੋ ਹਾਊਸ ਦੇ ਵਿੱਚ ਪ੍ਰੋਸੀਜਰ ਹੈਗਾ ਆ, ਸੋ ਜੋ ਸਪੀਕਰ ਹੈਗਾ ਆ, ਹਾਊਸ ਲੀਡਰ ਹੈਗਾ, ਉਹ ਇਸ ਕਮੇਟੀ ਦੇ ਨਾਲ ਜੁੜੀਆਂ ਹੋਈਆਂ ਰੋਲਸ ਹੈਗੀਆਂ ਨੇ। ਐਂਡ ਉਸ ਜਦੋਂ ਵੀ ਕੋਈ ਇਸ਼ੂ ਆਉਂਦਾ ਜਾਂ ਕੋਈ ਚੇਂਜ ਲਿਆਉਣਾ ਚਾਹੁੰਦੇ ਆ, ਜੋ ਕਾਫੀ ਡਿਫਿਕਲਟ ਹੁੰਦਾ ਕਿਉਂਕਿ ਇਹ ਹਿਸਟੋਰੀਕਲ ਇੰਸਟੀਟਿਊਸ਼ਨਸ ਹੁੰਦੇ ਆ ਆਪਣੇ, ਉਹਦੇ ਵਿੱਚ ਚੇਂਜ ਲਿਆਉਣਾ ਕੋਈ ਸੌਖੀ ਗੱਲ ਨਹੀਂ ਹੁੰਦੀ ਹੈਗੀ, ਪਰ ਇਸ ਕਮੇਟੀ ਦੇ ਵਿੱਚ ਉਹ ਚੀਜ਼ ਰਿਵਿਊ ਹੁੰਦੀ ਹੈਗੀ ਆ। ਕੋਈ ਵੀ ਇਸ਼ੂ ਜੋ ਕੋਈ ਵੀ ਜਿਹੜਾ ਪ੍ਰੋਬਲਮੈਟਿਕ ਇਸ਼ੂ ਵੀ ਪਾਰਲੀਮੈਂਟ ਦੇ ਵਿੱਚ ਕੋਈ ਉੱਠਦਾ ਹੈਗਾ ਆ, ਖਾਸ ਕਰਕੇ ਇਸ ਕਮੇਟੀ ਤੇ ਆਉਂਦਾ ਹੈਗਾ ਆ। ਸੋ ਸ਼ੋਰ ਸ਼ਰਾਬਾ ਵੀ ਜੇ ਕੁਛ ਇਸ ਤਰ੍ਹਾਂ ਦੀ ਕੋਈ ਗੱਲ ਵੀ ਹੁੰਦੀ ਆ, ਦਿਸ ਕਮੇਟੀ ਵੁੱਡ ਹੈਵ ਟੂ ਲੁੱਕ ਐਟ ਦੈਟ। ਕੋਈ ਇਨਸੀਡੈਂਟ ਪਾਰਲੀਮੈਂਟ ਦੇ ਵਿੱਚ ਜਿਸ ਤਰ੍ਹਾਂ the attack and things like that has a connection to this committee as well, or the security apni building, the lots of different things, but it's very interesting, it is important, but definitely on the ground ਮੈਨੂੰ ਥੋੜਾ ਸਮਝਾਉਣਾ ਔਖਾ ਹੈਗਾ ਹੈ ਆਮ ਬੰਦੇ ਨੂੰ, ਪਰ ਸਾਡੀਆਂ ਇਸ ਤਰ੍ਹਾਂ ਦੀਆਂ ਡਿਊਟੀਜ਼ ਐਂਡ ਰੋਲਸ ਉੱਥੇ ਹੁੰਦੇ ਆ ਜਿਹੜੇ ਆਮ ਬੰਦੇ ਦੀ ਸਮਝ ਨਹੀਂ ਹੈਗੇ, and that's okay because ਸਾਨੂੰ ਇਲੈਕਟ ਕਰਕੇ ਉਹਨਾਂ ਨੇ ਤਾਂ ਹੀ ਚੁਣਿਆ ਹੈਗਾ ਆ ਵੀ ਅਸੀਂ ਉਸ ਇਸ਼ੂਜ਼ ਨੂੰ ਹੈਂਡਲ ਕਰਾਂਗੇ। ਐਂਡ ਜੋ ਫੋਰਨ ਅਫੇਅਰਸ ਦੀ ਕਮੇਟੀ ਆ ਉਹ I think is more exciting to common people obviously, and ਉਹਦੇ ਵਿੱਚ ਸਟੱਡੀ ਕੀਤਾ ਜਾਂਦਾ ਹੈਗਾ ਡਿਫਰੈਂਟ ਇਸ਼ੂਜ਼ ਜਿਹੜੇ ਆਪਣੀ ਕੰਟਰੀ ਜਿਹਨੂੰ ਫੇਸ ਕਰ ਰਹੀ ਹੈਗੀ ਆ, ਔਰ ਇੰਟਰਨੈਸ਼ਨਲੀ ਆਪਣਾ ਗਲੋਬ ਜੋ ਇਸ਼ੂਜ਼ ਹੈਗਾ ਆ, and we're thinking about a lot of things, whether it's food security, water security, lots of different problems that are occurring when it comes to war and relations between countries, the issue we're having with Iran, China, lots of different issues, but China ਲਈ ਤਾਂ ਇੱਕ ਸਪੈਸ਼ਲ ਕਮੇਟੀ ਵੀ ਬਣਾਈ ਗਈ ਹੈਗੀ ਆ ਉਸ ਇਸ਼ੂ ਨੂੰ ਲੈ ਕੇ। ਓਕੇ, ਜਿਹੜੀਆਂ ਕਮੇਟੀਜ਼ ਹੁੰਦੀਆਂ ਨੇ ਇਹਦੇ 'ਚ ਇਹ ਆਲ ਪਾਰਟੀ ਕਮੇਟੀ ਹੁੰਦੀ ਹੈ ਜਾਂ ਜਸਟ ਅ ਰੂਲਿੰਗ ਪਾਰਟੀ?
Yeah, no, committee the composition house ਦੀ ਤਰ੍ਹਾਂ ਹੁੰਦੀ ਹੈਗੀ ਆ, so depending on how many seats you have, ਉਸ ਹਿਸਾਬ ਨਾਲ according to the percentage. Yes, according to the percentage, ਉਸ ਹਿਸਾਬ ਨਾਲ ਉਹਨਾਂ ਨੇ house leaders agree ਕਰਕੇ ਇੱਕ formula adopt ਕਰਦੇ ਹੈਗੇ ਆ ਜਿਹਦੇ ਨਾਲ committees comprise ਕੀਤੀਆਂ ਜਾਂਦੀਆਂ ਨੇ। So ਪਿਛਲੀ government ਦੇ ਵਿੱਚ ruling party ਜੋ ਸੀਗੀ ਸਾਡੀ ਪਾਰਟੀ ਉਸ ਟਾਈਮ ਤੇ majority seats ਸੀਗੀਆਂ ਕਮੇਟੀ ਤੇ ਵੀ। ਇਸ ਟਾਈਮ ਤੇ ਸਾਡੇ ਕੋਲ majority seats ਕਮੇਟੀ ਤੇ ਨਹੀਂ ਹੈਗੀਆਂ, ਪਰ all parties ਨੇ ਇਸ ਟਾਈਮ ਬਲਾਕ ਦਾ ਵੀ ਇੱਕ ਮੈਂਬਰ ਹੈਗਾ ਆ, NDP ਦਾ ਵੀ ਇੱਕ ਮੈਂਬਰ ਹੈਗਾ ਆ, ਕੰਜ਼ਰਵੇਟਿਵਸ ਦੇ 4 ਮੈਂਬਰ ਨੇ, ਸਾਡੇ 6 ਮੈਂਬਰ ਹੈਗੇ ਨੇ, ਐਂਡ ਸੋ ਕਮੇਟੀ ਤੇ ਥੋੜਾ ਡਿਪੈਂਡ ਵੀ ਕਰਦਾ ਆ ਕਿ ਕੁਛ ਕਮੇਟੀਜ਼ ਦੇ ਐਕਸੈਪਸ਼ਨਲ ਰੂਲਸ ਹੈਗੇ ਨੇ, ਪਰ ਦੈਟਸ ਦ ਜਨਰਲ ਲੇਆਊਟ। ਸੋ 12 ਮੈਂਬਰ ਹੈਗੇ ਨੇ ਹਰ ਇੱਕ ਕਮੇਟੀ ਤੇ ਫਰਮ all parties, all official parties. Yes, okay. ਪਿਛਲੀ ਵਾਰ ਬਲਾਕ ਦੀ ਕੋਈ ਸੀਟ ਨਹੀਂ ਸੀਗੀ ਐਂਡ ਗ੍ਰੀਨ ਦੀ ਕੋਈ ਸੀਟ ਨਹੀਂ ਹੈਗੀ, ਪਰ ਇਸ ਟਾਈਮ ਬਲਾਕ ਦਾ ਇੱਕ ਮੈਂਬਰ ਹੈਗਾ ਹਰ ਇੱਕ ਕਮੇਟੀ 'ਚ। ਤੁਸੀਂ ਫੋਰਨ ਅਫੇਅਰਸ ਦੀ ਗੱਲ ਕੀਤੀ ਹੈਗੀ ਆ, ਮਿਸਟਰ ਡੋਮਿਨਿਕ ਬਾਰਟਨ ਜਿਹੜੇ ਕਿ ਐਂਬੈਸਡਰ ਟੂ ਚਾਈਨਾ ਨੇ, ਉਹਨਾਂ ਦੀ ਰੀਸੈਂਟਲੀ ਸਟੇਟਮੈਂਟ ਆਈ ਹੈ ਕਿ ਜਿਹੜੇ ਸਾਡੇ ਚਾਈਨਾ ਦੇ ਨਾਲ ਹੈਗੇ ਆ ਰਿਲੇਸ਼ਨਸ ਉਹ ਕਾਈਂਡ ਆਫ ਠੰਡੇ ਨੇ। ਤੁਸੀਂ ਕਿਹਾ ਚਾਈਨਾ ਦੀ ਸਪੈਸ਼ਲ ਕਮੇਟੀ ਬਣਾਈ ਹੋਈ ਹੈ, ਕੀ ਕੀਤਾ ਜਾ ਰਿਹਾ ਚਾਈਨਾ ਦੇ ਨਾਲ ਰਿਲੇਸ਼ਨਸ? ਹੁਵਾਵੇ ਦੀ ਜਿਹੜੀ ਹੈਗੀ ਆ CEO ਇੱਥੇ ਫੜੀ ਹੋਈ ਆ ਬਿਕਾਜ਼ ਆਫ ਸਾਨੂੰ US ਵਾਲੇ ਨੇ ਕਿਹਾ ਹੈ ਸਾਡੇ ਰਿਲੇਸ਼ਨਸ ਉਹਨਾਂ ਹਜੇ ਤੱਕ ਚੰਗੇ ਨਹੀਂ ਹੋਏ, ਕੀ ਕਾਰਨ ਆ, ਕੀ ਇਹਦੇ ਵਿੱਚ ਅੱਗੇ ਸੁਧਾਰ ਆਉਣ ਦੇ ਚਾਂਸ ਹੈਗੇ ਆ? ਬਿਲਕੁਲ, I mean Canada, our country, our government is working hard. ਆਪਣੀ Chinese population ਬਹੁਤ ਹੈਗੀ ਆ that originates from China. So once again ਆਪਣੇ ਜੋ ties ਹੈਗੇ ਨੇ they're very strong, like even ਹੁਣ coronavirus ਨੂੰ ਵੀ ਲੈ ਕੇ ਜੋ ਦੂਸਰਾ ਜਹਾਜ਼ ਗਿਆ ਹੈਗਾ, we have lots of Canadians that visit China all the time, that do business in China. ਆਪਾਂ ਚਾਈਨਾ ਦੇ ਨਾਲ ਬਹੁਤ ਟ੍ਰੇਡ ਕਰਦੇ ਹੈਗੇ ਆ, so definitely ਸਾਡੀ ਆਸ ਹੈਗੀ ਆ that ਇਸ ਰਿਲੇਸ਼ਨਸ ਇੰਪਰੂਵ ਕਰ ਪਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਪਰ ਦੇਖੋ ਸਿਰਫ ਇੱਕ ਸਾਈਡ ਤੋਂ ਨਹੀਂ ਇੰਪਰੂਵਮੈਂਟ ਹੋ ਸਕਦੀ, ਦੋਨਾਂ ਸਾਈਡਾਂ ਤੋਂ ਹੋਣੀ ਚਾਹੀਦੀ ਹੈਗੀ ਆ। And we are a country that believes in the rule of law and human rights as well. So ਇਹ ਚੀਜ਼ਾਂ ਨੂੰ ਵੀ ਅਸੀਂ ਮੂੰਹ ਨਹੀਂ ਮੋੜਾਂਗੇ। The world expects Canada to always be a leader on these things. And so ਇਹ ਸਿਰਫ ਇੱਕ ਪਾਸਿਓਂ ਨਹੀਂ ਹੋ ਸਕਦਾ। And plus ਆਪਣੇ ਵੀ ਕੈਨੇਡੀਅਨਸ ਕੁਛ ਹੈਗੇ ਨੇ ਜੋ ਉੱਥੇ ਅਰੈਸਟ ਕੀਤੇ ਗਏ ਹੈਗੇ ਨੇ, ਐਂਡ ਉਹਦਾ ਕੋਈ ਉਹਨਾਂ ਨੂੰ ਲੀਗਲ ਕਾਉਂਸਲ ਵੀ ਨਹੀਂ ਮਿਲ ਰਿਹਾ ਹੈਗਾ, ਜੋ ਰਾਈਟਸ ਐਂਡ ਫਰੀडम ਆਪਾਂ ਐਕਸਪੈਕਟ ਕਰਦੇ ਹੈਗੇ ਆ ਇੱਥੇ ਉਹ ਨਹੀਂ ਮਿਲ ਰਹੇ ਹੈਗੇ ਉਹਨਾਂ ਨੂੰ ਉੱਥੇ। ਸੋ ਦੈਟ ਇਜ਼ ਅ top concern for us. That is our number one priority right now. ਵੀ ਜਿਹੜੇ ਸਾਡੇ ਕੈਨੇਡੀਅਨਸ ਉੱਥੇ ਚਾਈਨਾ ਦੇ ਵਿੱਚ ਫੜੇ ਗਏ ਹੈਗੇ ਨੇ ਉਹਨਾਂ ਦਾ ਰਿਲੀਜ਼ ਕਿਸ ਤਰ੍ਹਾਂ ਕਰਾਉਣਾ ਹੈਗਾ, and we're looking at that, and that is going to be our main focus moving forward. And ਜੋ ਸਪੈਸ਼ਲ ਕਮੇਟੀ ਬਣਾਈ ਗਈ ਹੈਗੀ ਆ ਉਹਦੇ ਵਿੱਚ ਵੀ ਇਸ ਇਸ਼ੂ ਨੂੰ ਟੈਕਲ ਕੀਤਾ ਜਾ ਰਿਹਾ ਹੈਗਾ। ਤੁਸੀਂ ਕਰੋਨਾ ਵਾਇਰਸ ਦੀ ਗੱਲ ਕੀਤੀ ਹੈ, ਚਾਈਨਾ ਦੇ ਵਿੱਚੋਂ ਸੈਕੰਡ ਪਲੇਨ ਲੋਡ ਆ ਰਿਹਾ, ਤੁਹਾਨੂੰ ਸ਼ਾਇਦ ਯਾਦ ਹੋਵੇਗਾ ਤੁਹਾਡੇ ਤੋਂ ਬਹੁਤ ਪਹਿਲਾਂ ਦੀ ਗੱਲ ਹੈਗੀ ਹੈ, ਲੈਬਨਾਨ ਦੇ ਵਿੱਚ ਕੋਈ ਪ੍ਰੋਬਲਮ ਆਈ ਸੀਗੀ ਅਤੇ ਸਾਡੇ ਲੈਬਨੀਜ਼ ਕੈਨੇਡੀਅਨਸ ਬਹੁਤ ਨੇ ਜਿਹੜੇ ਕਿ ਉੱਥੇ ਜਾ ਕੇ ਮੁੜ ਕੇ ਸੈਟਲ ਹੋਏ ਨੇ। ਉੱਥੇ ਪ੍ਰੋਬਲਮ ਆਈ ਅਤੇ ਉਦੋਂ ਮਿਸਟਰ ਹਾਰਪਰ ਸੀ ਸ਼ਾਇਦ ਪ੍ਰਾਈਮ ਮਿਨਿਸਟਰ, ਅਤੇ ਉਹਨਾਂ ਨੇ ਕਿਹਾ ਡਿਮਾਂਡ ਕੀਤੀ ਵੀ ਸਾਨੂੰ ਪਲੇਨ ਲੋਡ ਭੇਜੋ, ਸਾਨੂੰ ਉੱਥੋਂ ਕੱਢੋ ਬਾਹਰ। ਅਸੀਂ ਉਹਨਾਂ ਨੂੰ ਕੱਢ ਲਿਆਂਦਾ ਅਤੇ ਵਿਦਨ 2 months ਦੇ ਵਿਲ ਕਾਮ ਬੈਕ। ਜਿਹੜੀ ਹੁਣ ਕਰੋਨਾ ਵਾਇਰਸ ਦੀ ਗੱਲ ਹੈਗੀ ਆ, ਕੀ ਇਹਦਾ ਇਉਂ ਨਹੀਂ ਕੀਤਾ ਜਾ ਸਕਦਾ ਕਿ ਜਿਹੜੇ ਚਾਹੇ ਕੈਨੇਡੀਅਨਸ ਨੇ ਚਾਹੇ ਲੈਂਡਡ ਇਮੀਗ੍ਰੈਂਟ ਸਟੇਟਸ ਵਾਲੇ ਚਾਈਨੀਜ਼ ਨੇ ਉਹਨਾਂ ਦਾ ਉੱਥੇ ਇਲਾਜ ਕੀਤਾ ਜਾਵੇ ਇੰਸਟੈਡ ਆਫ ਸਾਰਿਆਂ ਨੂੰ ਇੱਥੇ ਲਿਆਉਣ ਦੀ ਥਾਂ ਤੇ ਜਦੋਂ ਠੀਕ ਹੋ ਜਾਣ ਉਦੋਂ ਇੱਥੇ ਲੈ ਕੇ ਆਉਂਦੇ ਜਾਣ। ਜਿਹੜੇ ਅਸੀਂ ਬਿਮਾਰ ਬੰਦੇ ਨੂੰ ਇੱਥੇ ਲੈ ਕੇ ਆਉਂਦੇ, ਕਿਤੇ ਇਹ ਚਾਂਸ ਨਹੀਂ ਵੱਧਦੇ ਕਿ ਸਾਡੇ ਇੱਥੇ ਵਾਲੇ ਲੋਕਾਂ ਨੂੰ ਉਹ ਬਿਮਾਰੀ ਵੱਧ ਸਕਦੀ ਹੈ? ਇਹੀ ਤਾਂ ਹੀ ਤਾਂ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਵੀ ਕਾਫੀ ਸਪੋਰਟ ਕਰ ਰਹੇ ਨੇ ਇਸ ਇਸ਼ੂ ਤੇ, ਐਂਡ ਮੀਡੀਆ ਵੀ ਇਹਦੇ ਤੇ ਬਹੁਤ ਸਖਤ ਕੰਮ ਕਰ ਰਿਹਾ ਵੀ ਜੋ ਮਿਸ ਇਨਫੋਰਮੇਸ਼ਨ ਆ ਉਹ ਬਹੁਤ ਸਪਰੈਡ ਹੋ ਰਹੀ ਆ। ਬਿਮਾਰ ਲੋਕਾਂ ਨੂੰ ਨਹੀਂ ਲਿਆਂਦਾ ਜਾ ਰਿਹਾ ਹੈਗਾ, ਉਹ ਉੱਥੇ ਵੀ ਪ੍ਰੀ ਸਕਰੀਨ ਕੀਤੇ ਜਾ ਰਹੇ ਹੈਗੇ ਨੇ, ਇੱਥੇ ਅਪਨ ਅਰਾਈਵਲ ਦੁਬਾਰਾ ਵੀ ਉਹਨਾਂ ਦੀ ਸਕਰੀਨਿੰਗ ਹੋ ਰਹੀ ਆ। ਸਿਰਫ ਜਿਹੜੇ ਲੋਕ ਜਿਹੜੇ ਕੋਈ ਵੀ ਸਿੰਪਟਮ ਨਹੀਂ ਸ਼ੋ ਕਰ ਰਹੇ ਹੈਗੇ, ਬਿਮਾਰ ਨਹੀਂ ਹੈਗੇ ਤੇ ਉਹ ਕੈਨੇਡੀਅਨ ਹੈਗੇ ਨੇ, ਉਹਨਾਂ ਨੂੰ ਲਿਆਇਆ ਜਾ ਰਿਹਾ ਹੈਗਾ। ਤੇ ਆਪਣੀਆਂ ਜਿਹੜੀਆਂ ਨੇਬਰਿੰਗ ਕੰਟਰੀਜ਼ ਹੈਗੀਆਂ ਨੇ ਉਹਨਾਂ ਨੇ ਸਭ ਨੇ ਕੀਤਾ ਹੈਗਾ, ਅਮਰੀਕਾ
ਨੇ ਸਭ ਤੋਂ ਪਹਿਲਾਂ ਹੀ ਜਾ ਕੇ ਆਪਦੇ ਲੋਕ ਲੈ ਆਂਦੇ ਸੀਗੇ France and all of the other countries are doing the UK same thing and India as well. India as well. So I think ਆਪਣੇ ਜੋ citizens ਹੈਗੇ ਨੇ they expect ਵੀ ਉਹਨਾਂ ਦੀ ਜਿਹੜੀ country ਹੈਗੀ ਆ ਉਹਨਾਂ ਦੀ ਮਦਦ ਕਰੂਗੀ ਇਸ ਤਰ੍ਹਾਂ ਦੇ time ਦੇ ਵਿੱਚ. After all, that's why we we pride ourselves to be Canadian and we are living in a great country and I think ਇੱਕ ਚੰਗੀ country ਦੀ responsibility ਬਣਦੀ ਹੈਗੀ ਆਪਦੇ citizens ਨੂੰ protect ਕਰਨ ਦੀ, especially when they are stuck in a situation like this. And ਕਈ situations ਆਪਾਂ ਦੇਖੀ ਹੈਗੇ ਨੇ news ਤੇ ਜਿੱਥੇ ਬੱਚੇ parents ਤੋਂ ਜੁਦਾ ਹੋ ਗਏ ਹੈਗੇ ਨੇ and they're trapped and they're trapped, right? And so we're not bringing sick people, we're bringing healthy people back and then we have a system in place. I mean, once again, Canada is a very good country. Apne protocols strong ਹੈਗੇ ਨੇ and ਉਹਨਾਂ ਨੂੰ quarantine ਕੀਤਾ ਜਾ ਰਿਹਾ ਹੈਗਾ. So we're following all the advice that's being given to us by medical professionals and we have very strong protocols. We have protocols ਨਾਲੇ ਹੁਣ ਨਹੀਂ ਬਣੇ ਹੈਗੇ, ਬਹੁਤ ਦੇਰ ਦੇ ਬਣੇ ਹੈਗੇ ਆ, ਰਾਈਟ? ਐਂਡ ਸੋ ਆਈ ਥਿੰਕ ਜੋ WHO ਵੀ ਜਿਨ੍ਹਾਂ ਨੂੰ ਉਹਨਾਂ ਨੂੰ ਫਿਕਰ ਸਿਰਫ ਉਹਨਾਂ ਕੰਟਰੀਜ਼ ਦਾ ਹੈਗਾ ਜਿੱਥੇ ਸਟਰੋਂਗ ਪ੍ਰੋਟੋਕੋਲਸ ਨਹੀਂ ਹੈਗੇ, ਜਿੱਥੇ ਹੈਲਥ ਕੇਅਰ ਸਿਸਟਮ ਸਟਰੋਂਗ ਨਹੀਂ ਹੈਗਾ, ਜਿੱਥੇ ਗਵਰਨਮੈਂਟ ਨੇ ਇੱਕ ਸਿਸਟਮ ਨਹੀਂ ਆਲਰੇਡੀ ਇਨ ਪਲੇਸ ਕੀਤਾ ਹੋਇਆ ਹੈਗਾ. We have a good system and so we're following those rules. ਤੁਹਾਡੀ ਸਰਕਾਰ ਨੂੰ ਵਧਾਈਆਂ ਇਸ ਗੱਲ ਦੀਆਂ ਕਿ ਨਾਫਟਾ ਨਿਊ ਨਾਫਟਾ ਮਿਸਟਰ ਟਰੰਪ ਕੁਝ ਹੋਰ ਕਹਿ ਰਹੇ ਨੇ, ਉਹਨੂੰ ਵੈਸਾ ਨਹੀਂ ਨਿਊ ਸੌਖਾ ਨਿਊ ਨਾਫਟਾ ਉਹ ਅਖੀਰ ਸਾਈਨ ਹੋ ਗਿਆ. ਕ੍ਰਿਸਟੀਆ ਫਰੀਲੈਂਡ ਵਧਾਈ ਦੇ ਪਾਤਰ ਨੇ, ਤੁਹਾਡੀ ਸਾਰੀ ਸਰਕਾਰ ਨੇ ਬੜਾ ਕੰਮ ਕੀਤਾ ਉੱਤੇ. ਉਹਦੇ ਵਿੱਚ ਬਰੈਂਪਟਨ ਨੂੰ ਕੀ ਫਾਇਦਾ ਹੋਏਗਾ? ਦੇਖੋ Brampton is a hub for advanced manufacturing, so ਬਹੁਤ ਹੀ ਫਾਇਦਾ ਹੈਗਾ. We have auto industry here in Brampton with Chrysler. We have a lot of related companies, the auto parts ਬਣਾਉਂਦੇ ਹੈਗੇ ਨੇ, and we do a lot of trade with the US. So not just Brampton, our country does over $2 billion of trade a year with the US. ਆਪਣੀਆਂ ਜਿਹੜੀਆਂ especially auto sector Ontario ਲਈ ਬਹੁਤ ਹੀ ਜ਼ਿਆਦਾ important sector ਹੈਗਾ, auto and steel, and ਉਹਨਾਂ ਸਾਰੇ ਉਹ sectors ਦਾ especially trade ਬਹੁਤ ਹੁੰਦਾ ਹੈਗਾ ਆ Canada, I mean America and Mexico ਦੇ ਨਾਲ, and so this keeps that system in place and it does even better. It's an even better agreement. ਜਿਵੇਂ ਹੁਣ UNIFOR ਦਾ ਵੀ ਹੈਡ ਕਹਿ ਰਿਹਾ ਹੈਗਾ ਵੀ this agreement is even better than the agreement we created over 20 years ago because ਇਹਦੇ ਵਿੱਚ labor levy protections ਹੈਗੇ ਨੇ and that's really important. ਜਦੋਂ ਆਪਾਂ ਕੰਟਰੀਜ਼ ਦੇ ਨਾਲ ਡੀਲ ਕਰ ਰਹੇ ਹਾਂ ਜਿਨ੍ਹਾਂ ਦੇ ਵੇਜਸ ਆਪਣੇ ਨਾਲੋਂ ਘੱਟ ਹੋ ਸਕਦੀਆਂ ਹੈਗੀਆਂ ਨੇ ਐਂਡ ਲੇਬਰ ਲਾਜ਼ ਆਪਣੇ ਨਾਲੋਂ ਲੂਸਰ ਹੋ ਸਕਦੇ ਹੈਗੇ ਨੇ, ਇਟਸ ਇੰਪੋਰਟੈਂਟ ਦੈਟ these agreements are progressive and some of the apne standards sare countries de vich ek same ਪੱਧਰ ਤੇ ਲੈ ਆਊਗਾ. So wages will hopefully see increase in all countries and people will be protected. ਮੀਡੀਆ ਦੇ ਵਿੱਚ ਤੁਹਾਡੀਆਂ 5 ਮੈਂਬਰ ਪਾਰਲੀਮੈਂਟ ਦੀਆਂ ਬਰੈਂਪਟਨ ਵਾਲਿਆਂ ਦੀ ਫੋਟੋ ਆਈ ਹੈ. ਉਹਦੇ ਵਿੱਚ ਤੁਸੀਂ ਪ੍ਰੀ ਕੰਸਲਟੇਸ਼ਨਸ ਜਿਹੜੀਆਂ ਬਜਟ ਆ ਰਿਹਾ ਉਹਦੇ ਵਿੱਚ ਤੁਸੀਂ ਮਿਸਟਰ ਬਿਲ ਮੋਰਨੋ ਨੂੰ ਕੀ ਸੁਜੈਸ਼ਨ ਕੀਤਾ ਹੈ ਕਿ ਬਰੈਂਪਟਨ ਦਾ ਕਿਹੜਾ ਪੱਖ ਰੱਖਿਆ ਜਾਵੇ, ਤੁਸੀਂ ਕੀ ਉਹਦੇ ਚ ਕੀਤਾ ਹੈ? ਹਾਂਜੀ, ਸੋ ਆਈ ਮੀਨ ਮੇਨਲੀ ਤਾਂ ਇਨਫਰਾਸਟ੍ਰਕਚਰ ਦੀ ਡਿਮਾਂਡ ਹੈਗੀ ਆ ਆਪਣੀ ਸਿਟੀ ਦੀ ਐਂਡ ਸਾਡੀ ਆਪਦੀ ਵੀ. ਅਸੀਂ ਦੇਖੋ ਇਹ ਵੀ ਬਹੁਤ ਜ਼ਰੂਰੀ ਹੈਗਾ ਡਿਸਕਸ ਕਰਨਾ ਵੀ ਅਸੀਂ ਬਜਟ ਸਿਰਫ ਉਹੀ ਚੀਜ਼ਾਂ ਲਿਆ ਸਕਦੇ ਹਾਂ ਜੋ ਡਿਪਾਰਟਮੈਂਟਸ ਜੋ ਜੁਰਿਸਡਿਕਸ਼ਨ ਸਾਡੇ ਥੱਲੇ ਹੈਗੀ ਆ. ਸੋ ਆਮ ਸ਼ੋਰ ਐਵਰੀਵਨ ਵਾਂਟਸ ਦ ਫੈਡਰਲ ਗਵਰਨਮੈਂਟ ਟੂ ਬਿਲਡ ਅ ਹਸਪੀਟਲ. ਕਈ ਵਾਰੀ ਸਾਡੇ ਵਰਗੇ ਇਹੀ ਕਹਿੰਦੇ ਇੰਸ਼ੋਰੈਂਸ ਦਾ ਕੀ ਕਰ ਰਹੇ ਹੋ, ਹਾਲਾਂਕਿ ਦਿਸ ਨਾਟ ਯੂਰ ਜੁਰਿਸਡਿਕਸ਼ਨ. ਇੰਸ਼ੋਰੈਂਸ ਦਾ ਕੀ ਕਰ ਰਹੇ ਹੋ, ਹਸਪੀਟਲ ਦਾ ਬਜਟ ਚ ਲਿਆ ਦਿੰਦੇ ਤੁਸੀਂ, ਹਸਪੀਟਲ ਦਾ ਬਜਟ ਚ ਨਹੀਂ ਆ ਸਕਦਾ, ਦਾਇਰੇ ਵਿੱਚ ਨਹੀਂ ਆਉਂਦੀਆਂ ਨੇ, ਨਹੀਂ ਆਉਂਦਾ ਹੈਗਾ, ਉਹ ਬਿਲਕੁਲ ਹੀ ਪ੍ਰੋਵਿੰਸ਼ੀਅਲ ਜੁਰਿਸਡਿਕਸ਼ਨ ਹੈਗਾ ਆ. ਐਂਡ ਜਿਸ ਤਰ੍ਹਾਂ ਆਪਾਂ ਦੇਖ ਹੀ ਰਹੇ ਹੈਗੇ ਡਿਫਰੈਂਟ ਪ੍ਰੋਵਿੰਸਿਸ ਦੇ ਵਿੱਚ ਡਿਫਰੈਂਟ ਮੈਥਡਸ ਅਪਣਾਏ ਗਏ ਹੈਗੇ ਇੰਸ਼ੋਰੈਂਸ ਨੂੰ ਡੀਲ ਕਰਨ ਲਈ. ਆਪਣਾ ਪ੍ਰੋਵਿੰਸ ਵੀ ਕਰ ਸਕਦਾ ਹੈਗਾ. ਮੈਂ ਇਹ ਨਹੀਂ ਕਹਿ ਰਹੀ ਹੈਗੀ ਕੋਈ ਵੀ ਪਾਰਟੀ ਜਿਹੜੀ ਵੀ ਆਉਂਦੀ ਹੈਗੀ ਆ, ਆਈ ਐਮ ਨਾਟ throwing mud or picking on anybody, but Jenny, it is just provincial jurisdiction. So ਭਾਵੇਂ ਪਹਿਲੀ ਪਾਰਟੀ ਸੀ ਜਿਹੜੀ ਭਾਵੇਂ ਹੋਣ ਵਾਲੀ ਹੈਗੀ, it's up to them to solve that problem. And hospital ਦਾ ਵੀ funding transfers ਦੇ through ਦਿੱਤੀ ਜਾਂਦੀ ਆ, but in that funding we can't decide what happens where. ਉਹ provinces ਦੀ jurisdiction ਹੈਗੀ ਆ ਵੀ ਉਹ healthcare money ਨੂੰ ਕਿਸ ਤਰ੍ਹਾਂ spend ਕੀਤਾ ਜਾਂਦਾ ਹੈਗਾ. And so we're ਇਸ਼ੂ ਨੂੰ ਅਸੀਂ ਰੇਜ਼ ਕਰ ਸਕਦੇ ਹਾਂ ਪਰ ਉਸ ਤੋਂ ਵੱਧ ਨਹੀਂ ਕਰ ਸਕਦੇ ਹੈਗੇ. ਐਂਡ ਲੋਕਾਂ ਦਾ ਵੀ ਸਾਡੇ ਤੋਂ ਹੀ ਉਹ ਹੋਪ ਰੱਖਣੀ ਹੈਗੀ, ਐਕਸਪੈਕਟੇਸ਼ਨ ਰੱਖਣੀ, ਥੋੜਾ ਵੇਸਟਡ ਐਨਰਜੀ ਹੈਗੀ ਉਹਨਾਂ ਦੀ ਵੀ. ਸੋ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਹੈਗੀ ਹਾਂ ਵੀ
ਉਹ ਆਪਣੇ MPPs ਦੇ ਕੋਲ ਇਹ ਇਸ਼ੂ ਨੂੰ ਜ਼ਰੂਰ ਉਠਾਉਣ ਕਿਉਂਕਿ it is important for Brampton. We do need progress on that file. ਪਰ ਜੇ ਤੁਸੀਂ ਆਪਦੀ એનર્ਜੀ ਸਾਰੀ ਗਲਤ ਪਾਸੇ ਲਗਾ ਦੋਗੇ then ਉਹਦਾ ਰਿਜ਼ਲਟ ਨਹੀਂ ਤੁਹਾਨੂੰ ਉਹ ਵਾਲਾ ਮਿਲਦਾ। ਪਰ ਮੈਂਬਰ ਪਾਰਲੀਮੈਂਟ ਤੇ ਕੁਛ ਇਹ ਹੋ ਜਾਂਦਾ ਵੀ ਜਸਟ ਐਜ਼ ਅ ਬਿਗ ਬ੍ਰਦਰ ਵੀ ਤੁਸੀਂ ਸਭ ਕੁਝ ਉੱਥੋਂ ਤੁਰਨਾ ਜੇ ਈਵਨ ਇੱਥੇ ਹਸਪੀਟਲ ਵੀ ਬਣਨਾ ਕੁਛ ਹੋਣਾ ਉਹਦੇ ਵਿੱਚ ਕੁਛ ਨਾ ਕੁਛ ਤਾਂ ਕੋਈ ਕੰਟਰੀਬਿਊਸ਼ਨ ਦੀ ਫੈਡਰਲ ਦੀ ਕੋਈ ਕੰਟਰੀਬਿਊਸ਼ਨ ਦੀ ਅਸੀਂ ਟ੍ਰਾਂਸਫਰ ਦੇ ਦਿੰਦੇ ਹੈਗੇ ਆ ਉਸ ਤੋਂ ਬਾਅਦ ਉਹ ਸਪੈਂਡਿੰਗ ਕਿੱਥੇ ਹੋਣੀ ਹੈਗੀ ਆ ਉਹ it's up to the province. It's up to the province. And so I know ਇਹੀ ਸੋਚ ਸਾਰਿਆਂ ਦੀ ਹੈਗੀ ਵੀ ਪਤਾ ਨਹੀਂ ਬਿਗ ਬ੍ਰਦਰ ਦੇ ਵਾਂਗੂ ਤੁਸੀਂ ਹੀ ਉਹਨਾਂ ਨੂੰ ਗਾਈਡ ਕਰੋਗੇ ਪਰ no, this country was made in a different way ਜਦੋਂ ਫਾਰਮ ਹੋਇਆ ਹੈਗਾ provinces ਨੂੰ ਅਧਿਕਾਰ ਦਿੱਤਾ ਗਿਆ ਜਿਹੜੀ ਚੀਜ਼ਾਂ ਲਈ ਉਹ ਲੜ ਰਹੇ ਸੀ ਵੀ ਅਸੀਂ ਕੰਟਰੋਲ ਚਾਹੁੰਦੇ ਆ ਉਹਨਾਂ ਕੋਲ ਉਸ ਚੀਜ਼ਾਂ ਤੇ ਕੰਟਰੋਲ ਹੈਗਾ। ਐਜੂਕੇਸ਼ਨ ਐਂਡ ਹੈਲਥ ਕੇਅਰ ਇਜ਼ ਵਨ ਆਫ ਦੋਜ਼ or a couple of those things. Transportation is also another big thing ਜਿਹੜੀ ਆਪਣੀ ਕਮਿਊਨਿਟੀ ਨਾਲ ਇਨਵੋਲਵਡ ਹੈਗੀ ਆ transportation industry ਚ and so those things are provincial and ਆਪਾਂ ਨੂੰ ਐਨਰਜੀ ਸਹੀ ਜਗ੍ਹਾ ਤੇ ਲਾਉਣੀ ਚਾਹੀਦੀ ਆ। ਅਸੀਂ ਆਪਦਾ ਰਿਲੇਸ਼ਨ ਵੀ ਚੰਗਾ ਰੱਖਣਾ ਹੈਗਾ ਪ੍ਰੋਵਿੰਸ਼ੀਅਲ ਲੈਵਲ ਤੇ ਵੀ ਸੋ ਅਸੀਂ ਸਿਰਫ ਜੇ ਪ੍ਰੋਵਿੰਸ਼ੀਅਲ ਮੁੱਦਿਆਂ ਬਾਰੇ ਹੀ ਗੱਲ ਕਰੇ ਜਾਵਾਂਗੇ ਐਜ਼ ਅ ਫੈਡਰਲ MP ਸਾਨੂੰ ਪ੍ਰੋਵਿੰਸ਼ੀਅਲ ਆਪਣੇ ਕਾਊਂਟਰ ਪਾਰਟਸ ਕਿਉਂ ਨਹੀਂ ਕਹਿਣਗੇ ਤੁਸੀਂ ਆਪਦੇ ਮੁੱਦਿਆਂ ਤੇ ਗੱਲ ਕਰੋ ਤੇ ਸਾਡੇ ਮੁੱਦਿਆਂ ਤੇ ਸਾਨੂੰ ਕੰਮ ਕਰਨ ਦਿਓ ਐਂਡ ਸੋ ਸਾਨੂੰ ਕਰਨਾ ਚਾਹੀਦਾ ਹੈਗਾ ਵੀ ਅਸੀਂ ਰੇਜ਼ ਕਰ ਸਕਦੇ ਹਾਂ ਪਰ ਪ੍ਰੈਸ਼ਰ ਪਾਉਣਾ ਆਪਾਂ ਰਾਈਟ ਲੈਵਲ ਰਾਈਟ ਏਰੀਆ ਤੇ ਪਾਉਣਾ ਚਾਹੀਦਾ ਹੈਗਾ ਰਾਈਟ ਕਿਉਂਕਿ ਨਹੀਂ ਆਪਾਂ ਨੂੰ ਰਿਜ਼ਲਟ ਨਹੀਂ ਦਿਸਦਾ ਹੈਗਾ ਪਰ ਬਜਟ ਨੂੰ ਲੈ ਕੇ ਟ੍ਰਾਂਜ਼ਿਟ ਇਜ਼ ਬਿਗ ਫॉर ਅਸ ਟੂ ਮੇਕ ਸ਼ੋਰ ਦੈਟ ਅਸੀਂ ਕਨੈਕਟਡ ਹੈਗੇ ਆ ਸਾਰੇ ਡਿਫਰੈਂਟ ਰੀਜਨਸ ਦੇ ਨਾਲ ਸੋ ਦੈਟ ਜਿਹੜੇ ਆਪਣੇ ਗੁੱਡਸ ਹੈਗੇ ਨੇ ਉਹ ਚੰਗੀ ਤਰ੍ਹਾਂ ਮੂਵ ਹੋ ਸਕਣ ਛੇਤੀ ਆਪਣੀ ਜੋ ਮੈਨੂਫੈਕਚਰਿੰਗ ਹੈਗੀ ਆ ਇਟਸ ਵੈਰੀ ਇੰਪੋਰਟੈਂਟ ਟੂ them to make sure that ਜੋ NAFTA ਹੈਗਾ ਉਹ ਚੰਗੀ ਤਰ੍ਹਾਂ ਯੂਜ਼ ਕੀਤਾ ਜਾਵੇ and we can get our goods to market so that's a big thing and infrastructure of course is always a big thing city of Brampton decide ਕਰਦੀ ਹੈਗੀ ਆ ਵੀ ਉਹ land use ਕਿਸ ਤਰ੍ਹਾਂ ਕੀਤਾ ਜਾਂਦਾ ਸਿਟੀ ਦਾ and so ਜਿਹੜੇ projects ਹੈਗੇ ਆ ਉਹ bottom up ਹੀ ਚੱਲਦੇ ਹੈਗੇ ਆ ਸਿਟੀ decide ਕਰਦੀ ਆ ਵੀ ਸਾਡੇ ਕੋਲ ਕਿਹੜੇ ਪ੍ਰੋਜੈਕਟਸ ਦੀ ਲੋੜ ਹੈਗੀ ਆ ਸਾਡੀ ਮਿਊਨਿਸਪੈਲਿਟੀ ਦੇ ਵਿੱਚ ਸਾਨੂੰ ਕੀ ਚਾਹੀਦਾ ਹੈਗਾ ਕਿਹੜੀ ਲੈਵਲ ਤੋਂ ਐਂਡ ਸੋ ਅਸੀਂ ਸਿਟੀ ਦੇ ਨਾਲ ਇਕੱਠਿਆਂ ਨੇ ਕੰਮ ਕਰਨਾ ਤੇ ਕੁਝ ਪ੍ਰੋਜੈਕਟਸ ਇਸ ਤਰ੍ਹਾਂ ਹੁੰਦੇ ਜਿਹੜੇ ਇਨਫਰਾਸਟ੍ਰਕਚਰ ਵਾਲੇ ਹੁੰਦੇ ਆ ਜਿਹਦੇ ਤੇ ਹਰ ਇੱਕ ਤਿੰਨ ਹੀ ਲੈਵਲਸ ਆਪਦਾ ਕੰਟਰੀਬਿਊਸ਼ਨ ਦਿੰਦੇ ਨੇ ਪਰ ਪ੍ਰੋਜੈਕਟ ਸਬਮਿਟ ਕੀਤਾ ਜਾਂਦਾ ਸਪੈਸ਼ਲੀ ਵਨ ਇਟਸ ਇਨਫਰਾਸਟ੍ਰਕਚਰ ਟੂ ਦ ਪ੍ਰੋਵਿੰਸ ਉਹ ਸਾਈਨ ਆਫ ਕਰਦੇ ਹੈਗੇ ਆ ਤੇ ਫਿਰ ਫੈਡਰਲ ਗਵਰਨਮੈਂਟ ਸਾਈਨ ਆਫ ਕਰਦੀ ਆ ਸਾਡਾ ਮੇਨ ਕੰਮ ਇਹ ਹੈਗਾ ਪ੍ਰੋਜੈਕਟ ਨੂੰ ਸਾਡੇ ਏਰੀਆਜ਼ ਦੇ ਵਿੱਚ ਆਈਡੈਂਟੀਫਾਈ ਕਰਨਾ ਸਿਟੀ ਦੇ ਨਾਲ ਮਿਲ ਕੇ ਵੀ ਕਿਹੜੇ ਪ੍ਰੋਜੈਕਟਸ ਤੁਹਾਨੂੰ ਲੱਗਦਾ ਰੈਡੀ ਹੈਗੇ ਨੇ ਟੂ ਮੂਵ ਕੁਝ ਪ੍ਰੋਜੈਕਟਸ ਹੈਗੇ ਜਿਹੜੇ ਲੌਂਗ ਟਰਮ ਹੁੰਦੇ ਹੈਗੇ ਨੇ ਕੁਝ ਪ੍ਰੋਜੈਕਟਸ ਹੈਗੇ ਨੇ ਵੀ ਜਿਹਨੂੰ ਫੰਡਿੰਗ ਅਵੇਲੇਬਲ ਇਸੇ ਸਾਲ ਚੱਲਣੀ ਸ਼ੁਰੂ ਹੋ ਸਕਦੀ ਹੈਗੀ ਆ ਰਾਈਟ ਐਂਡ ਅਸੀਂ ਚਾਹੁੰਦੇ ਹੈਗੇ ਆ ਵੀ ਉਸ ਤਰ੍ਹਾਂ ਦੇ ਪ੍ਰੋਜੈਕਟਸ ਆਈਡੈਂਟੀਫਾਈ ਕੀਤੇ ਜਾਣ ਵੱਧ ਤੋਂ ਵੱਧ ਸਾਡੇ ਲਈ ਵੀ ਅਸੀਂ in the next year, 2 years, ਅਸੀਂ ਪੈਸੇ ਉਸ projects ਤੇ ਲਾ ਸਕੀਏ so the project has to be at the right time as well and that's very important so ਸਾਡੀ meetings ਇਸ ਤਰ੍ਹਾਂ ਹੀ ਹੁੰਦੀਆਂ ਹੈਗੀਆਂ ਨੇ ਉਸ ਚੀਜ਼ ਨੂੰ identify ਕਰਨ ਨੂੰ and then ਕਿਹੜੇ streams federal government ਕੰਪੀਟੀਸ਼ਨ ਸਾਰੀ ਕੰਟਰੀ ਦਾ ਹੁੰਦਾ ਹੈਗਾ ਰਾਈਟ ਪਰ ਪ੍ਰੋਜੈਕਟ ਸਬਮਿਟ ਕੀਤਾ ਜਾਂਦਾ ਹੈਗਾ ਡਿਪਾਰਟਮੈਂਟ ਦੇ ਵਿੱਚ ਤੇ ਇਟ ਹੈਜ਼ ਟੂ ਮੀਟ ਦ ਕ੍ਰਾਈਟੇਰੀਆ ਸੋ ਅਸੀਂ ਕ੍ਰਾਈਟੇਰੀਆ ਦੱਸਦੇ ਹੈਗੇ ਵੀ ਆਹ ਕ੍ਰਾਈਟੇਰੀਆ ਜਾਂ ਅਸੀਂ ਕ੍ਰਾਈਟੇਰੀਆ ਚੇਂਜ ਕਰ ਸਕਦੇ ਹੈਗੇ ahead of time right not after but ahead of time the ministers can choose criteria. The ministers can choose criteria, design their funding streams according to criteria that's going to work well for the cities, and that's our job to try to communicate that. And us to baad jadon project submit kita janda hega ya ਅਸੀਂ of course advocate ਕਰਦੇ ਹੈਗੇ ਮਿਨਿਸਟਰਸ ਦੇ ਕੋਲ ਵੀ ਜੀ ਸਾਡਾ ਪ੍ਰੋਜੈਕਟ ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ ਆ ਐਂਡ ਇੱਕ ਬਹੁਤ ਚੰਗੀ ਗੱਲ ਹੈਗੀ ਆ ਵੀ ਸਾਡੇ ਅਸੀਂ 5 MPs ਹੈਗੇ ਆ ਸਾਡੀ ਇਕਤਾ ਹੈਗੀ ਆ ਐਂਡ ਅਸੀਂ ਹਰ ਇੱਕ ਪ੍ਰੋਜੈਕਟ ਨੂੰ ਇਕੱਠੇ ਹੋ ਕੇ ਐਡਵੋਕੇਟ ਕਰਦੇ ਹੋਏ ਆ ਯੈਸ ਐਂਡ ਸੋ ਦੈਟਸ ਵੈਰੀ ਇੰਪੋਰਟੈਂਟ ਕਿਉਂਕਿ ਕਈ ਏਰੀਆਜ਼ ਦੇ ਵਿੱਚ ਇਕੱਲੇ MPs ਹੈਗੇ ਨੇ ਬੋਲ ਰਹੇ ਇੱਕ ਆਵਾਜ਼ ਹੁੰਦੀ ਹੈਗੀ ਆ ਜਾਂ ਉਹਨਾਂ ਦੇ MPs ਅਲੱਗ ਚੀਜ਼ਾਂ ਲਈ ਐਡਵੋਕੇਟ ਕਰ ਰਹੇ ਹੈਗੇ ਆ ਕਿ ਸਿਟੀ 'ਚ ਕੋਈ ਕਹਿੰਦਾ ਨਹੀਂ ਆਹ ਜ਼ਰੂਰੀ ਹੈ ਕੋਈ ਕਹਿ ਰਿਹਾ ਨਹੀਂ ਆਹ ਜ਼ਰੂਰੀ ਆ ਸੋ ਅਸੀਂ ਇਕੱਠੇ ਹੀ ਰਲ ਕੇ ਚੱਲ ਰਹੇ ਹੈਗੇ ਆ ਕਿਉਂਕਿ ਤਾਂ ਹੀ ਮਿਨਿਸਟਰਸ ਜਦੋਂ ਉਹਨਾਂ ਕੋਲ ਹੋਰ ਵੀ ਲੋਕ ਆ ਰਹੇ ਨੇ ਕੰਪੀਟੀਸ਼ਨ ਚੱਲ ਰਹੀ ਹੈ ਤਾਂ ਹੀ ਉਹਨਾਂ ਨੂੰ ਫੀਲ ਹੋਗਾ ਵੀ ਹਾਂ ਵਾਕਈ ਇਹ ਸਿਟੀ ਲਈ ਲੋੜ ਹੈਗੀ ਇਹ ਚੀਜ਼ ਲਈ ਲੋੜ ਹੈਗੀ ਆ ਰੂਬੀ ਅੱਜ ਕੱਲ ਨਿਊਜ਼ ਦੇ ਵਿੱਚ ਸ਼ਾਇਦ ਤੁਸੀਂ ਵੀ ਇਹ ਗੱਲ ਸੁਣੀ ਹੋਵੇ LMIA ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਇਹਦੇ 'ਚ ਕੁਝ ਕੇਸ ਐਸੇ ਆ ਰਹੇ ਨੇ ਕਿ ਅਬਿਊਜ਼ ਕੀਤਾ ਜਾ ਰਿਹਾ ਕੋਈ ਕਹਿੰਦਾ ਜਿਹੜਾ ਇੰਪਲੋਇਰ ਆ ਸਮਟਾਈਮਸ it's unofficial they are charging some money ਜਿਨ੍ਹਾਂ ਨੂੰ LMIA ਦੇ ਅੰਤਰਗਤ ਉਹ ਕਰਦੇ ਆ ਤੁਹਾਡੇ ਨੋਟਿਸ 'ਚ ਚੀਜ਼ ਆਈ ਹੋਣੀ ਆ ਇਸ ਦੇ ਉੱਤੇ ਕੋਈ ਚੀਜ਼
ਕੁਝ ਕੀਤਾ ਜਾ ਸਕਦਾ, ਕੋਈ ਕੰਟਰੋਲ ਕੀਤਾ ਜਾ ਸਕਦਾ ਕਿ ਜਿਹੜੇ ਕਿ ਕਿਸੇ ਸਟੂਡੈਂਟਸ ਨੂੰ ਜਿਹੜੇ ਇੱਥੇ ਇਮੀਗ੍ਰੈਂਟਸ ਆ ਰਹੇ ਆ ਉਹਨਾਂ ਨੂੰ ਅਬਿਊਜ਼ ਨਾ ਕੀਤਾ ਜਾ ਸਕੇ? ਦੇਖੋ we already have the laws in place, so ਇਹ ਕੋਈ issue ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਉਹ ਆਪਣੇ ਕੋਲ ਕੋਈ law ਨਹੀਂ ਹੈਗੀ ਇਹਨੂੰ ਕਵਰ ਕਰਨ ਨੂੰ. It's called fraud. You're not supposed to be able to pay for a labor LMIA. And ਜੇ ਇਸ ਤਰ੍ਹਾਂ ਕਿਸੇ ਨਾਲ ਹੋ ਰਿਹਾ ਹੈਗਾ ਉਹ ਸਾਡੇ ਕੋਲ ਕੰਪਲੇਂਟ ਲੈ ਕੇ ਆਉਣ, ਸਾਨੂੰ ਦੱਸਣ ਵੀ ਕਿੱਥੇ ਹੋ ਰਿਹਾ. I will help you get that complaint to the right area, so that investigation ਕੀਤੀ ਜਾ ਸਕਦੀ ਹੈਗੀ ਆ company ਦੀ ਵੀ. And of course there's very harsh results of this. I mean, people will be deported, can be deported. ਜੋ ਵੀ ਚੀਟ ਕਰ ਰਿਹਾ ਹੈਗਾ ਆਪਣੀ ਇਮੀਗ੍ਰੇਸ਼ਨ ਲਾਜ਼ ਨੂੰ, ਉਹਨਾਂ ਦੇ ਨਾਲ ਦੇਖੋ deportation ਵੀ ਹੋ ਸਕਦਾ ਹੈਗਾ ਜੇ proven ਹੈਗਾ ਇਨਵੈਸਟੀਗੇਸ਼ਨ ਤੋਂ ਬਾਅਦ ਵੀ ਗਲਤ ਗੱਲ ਹੋਈ ਹੈਗੀ ਆ, ਜਾਂ even if you're a PR already ਪਰ ਤੁਸੀਂ ਗਲਤ ਤਰੀਕੇ ਨਾਲ ਇੱਥੇ ਆਏ ਹੈਗੇ ਆ, ਇਮੀਗ੍ਰੇਸ਼ਨ ਫਰਾਡ ਕੀਤਾ ਹੈਗਾ, ਉਹ ਵੀ ਰਿਵੋਕ ਕੀਤਾ ਜਾ ਸਕਦਾ. ਸਿਟੀਜ਼ਨਸ਼ਿਪ ਤੱਕ ਵੀ ਰਿਵੋਕ ਹੋ ਸਕਦੀ ਹੈਗੀ ਆ ਕਿਸੇ ਦੀ. So there are already very harsh penalties, and even ਜਿਹੜੇ employers ਕਰ ਰਹੇ ਹੈਗੇ ਨੇ, there are very harsh penalties for them as well. ਉਹ ਨਹੀਂ sponsor ਕਰ ਪਾਉਣਗੇ ਦੁਬਾਰਾ, and there'll be other investigations when it comes to the CRA as well, ਜੇ ਉਹ ਆਪਦੇ correct ਜੋ ਉਹਨਾਂ ਦੀ accounting ਹੈਗੀ ਆ ਉਹਨਾਂ ਦੀ correct ਨਹੀਂ ਹੈਗੀ, there can be very harsh CRA repercussions to that and penalties that they would have to pay, fines, criminal, lots of different things. So please ਸਾਨੂੰ ਦੱਸੋ, the laws are there, ਪਰ ਆਪਣੀ community ਚ I would definitely say ਕਈ ਵਾਰ ਦੋਨੇ ਸਾਈਡਸ ਜਿਹੜੀਆਂ ਇਸ ਚੀਜ਼ ਦੇ ਵਿੱਚ ਇਨਵੋਲਵਡ ਹੈਗੀਆਂ ਉਹ ਦੋਨੇ ਨਹੀਂ ਦੱਸਣਾ ਚਾਹੁੰਦੀਆਂ ਹੈਗੀਆਂ ਵੀ ਕੀ ਹੋ ਰਿਹਾ ਹੈਗਾ. mutual understanding ਹੈਗੀ ਆ ਕੋਈ, but actually the whole act is illegal. ਜੋ ਕੁਝ ਹੋ ਰਿਹਾ is illegal. It's illegal, of course, if somebody is giving money and it's not a real job, and either of those things if they're happening, it's illegal. Please let us know. But the problem we are finding is that inform ਲੋਕ ਕਰਨਾ ਨਹੀਂ ਚਾਹੁੰਦੇ ਹੈਗੇ, ਕਿਉਂਕਿ people are worried that ਉਹਨਾਂ ਨੂੰ ਕੁਛ trouble ਆਊਗਾ ਜੇ ਉਹ inform ਕਰਨਗੇ. And I'm telling you that if you do inform ahead of time ਵੀ ਇਹ ਹੋ ਰਿਹਾ ਹੈਗਾ ਤੁਹਾਡੇ ਨਾਲ, then ਤੁਹਾਡੇ ਤੇ ਕੋਈ ਨਹੀਂ ਐਕਸ਼ਨ ਹੋਊਗਾ. ਡੈਫੀਨਿਟਲੀ ਜਿਹੜਾ perpetrator ਹੈਗਾ ਆ ਉਹਨੂੰ ਇਨਵੈਸਟੀਗੇਟ ਕੀਤਾ ਜਾਊਗਾ. ਸੋ ਲੋਕਾਂ ਨੂੰ ਡਰਨਾ ਨਹੀਂ ਚਾਹੀਦਾ. ਇਹਦੇ ਨਾਲ ਦਾ ਲੱਗਦਾ ਆਪਣੇ ਕੋਲ ਸਮਾਂ ਬੜਾ ਥੋੜਾ. ਜਿਹੜੇ ਯੰਗ ਸਟੂਡੈਂਟਸ ਆ ਰਹੇ ਨੇ, ਸਾਡੀ ਆਪਣੀ ਕਮਿਊਨਿਟੀ 'ਚ ਆਮ ਇਹ ਗੱਲ ਚੱਲ ਰਹੀ ਹੈ ਕਿ ਜਿਹੜੇ ਅੰਡਰ ਗ੍ਰੈਜੂਏਟਸ ਆ ਰਹੇ ਨੇ ਉਹ ਜ਼ਿਆਦਾ ਟਰਬਲ 'ਚ ਆ ਰਹੇ ਨੇ, ਅਤੇ ਜਿਹੜੇ ਜੇ ਕਿਤੇ ਪੋਸਟ ਗ੍ਰੈਜੂਏਸ਼ਨ ਦੀ ਗੱਲ ਸਟੂਡੈਂਟਸ ਹੋਣ ਤਾਂ ਉਹ ਜ਼ਿਆਦਾ ਮੈਚਿਓਰ ਹੁੰਦੇ, ਕੋਈ ਇਹੋ ਜਿਹੀ ਗੱਲ ਨਾ. ਸਿਰਫ ਇਹ ਆਪਣੇ ਸਟੂਡੈਂਟਸ ਹੀ ਹੈ, ਆਪਣੇ ਬੱਚੇ ਜਿਹੜੇ ਆ ਰਹੇ ਨੇ. ਦੂਸਰੀਆਂ ਕਮਿਊਨਿਟੀਆਂ ਦੇ ਬੱਚੇ ਜਿਹੜੇ ਆ ਰਹੇ ਨੇ ਉਹਨਾਂ 'ਚ ਇਹ ਪਤਾ ਨਹੀਂ ਲੱਗਦਾ ਵੀ ਯਾਰ ਕਿ ਸਾਡੀ ਕਮਿਊਨਿਟੀ ਦੇ ਹੀ ਅੰਡਰ ਗ੍ਰੈਜੂਏਟ ਸਟੂਡੈਂਟਸ ਆ ਰਹੇ ਕਿ ਬਾਕੀ ਕਮਿਊਨਿਟੀ ਦੇ ਵਿੱਚ ਵੀ ਆ ਰਹੇ ਨੇ ਸਟੂਡੈਂਟਸ? ਜੋ ਲਾਜ਼ ਹੁੰਦੀਆਂ ਨੇ ਕੈਨੇਡਾ ਦੀਆਂ ਉਹ ਇਕੁਅਲੀ ਅਪਲਾਈ ਕੀਤੀਆਂ ਜਾਂਦੀਆਂ ਹੈਗੀਆਂ ਨੇ. ਸੋ ਕੋਈ ਵੀ ਕੰਟਰੀ ਤੋਂ ਬੰਦਾ ਇੱਕ ਇੰਟਰਨੈਸ਼ਨਲ ਡਿਗਰੀ ਲਈ ਅਪਲਾਈ ਕਰ ਸਕਦਾ ਟੂ ਬੀ ਐਨ ਇੰਟਰਨੈਸ਼ਨਲ ਸਟੂਡੈਂਟ. ਚਾਈਨਾ ਤੋਂ ਨੰਬਰ 1 ਨੰਬਰ 'ਤੇ ਆ ਰਹੇ ਨੇ. ਉਹਨਾਂ ਨੂੰ ਕੋਈ ਉਹਨਾਂ ਦੇ MPs ਨਾਲ ਵੀ ਗੱਲ ਕੀਤੀ ਆ, ਜਿਹੜੇ ਏਰੀਆਜ਼ ਦੇ ਵਿੱਚ MPs ਕਾਫੀ ਚਾਈਨੀਜ਼ ਕਮਿਊਨਿਟੀ ਨੂੰ ਰੈਪਰੈਜ਼ੈਂਟ ਕਰਦੇ ਆ, ਮੇਰਾ ਮਤਲਬ ਹੈਗਾ ਕਹਿਣ ਦਾ. ਐਂਡ ਉਹ ਕੋਈ ਖਾਸ ਪ੍ਰੋਬਲਮ ਨਹੀਂ ਫਲੈਗ ਕਰ ਰਹੇ ਹੈਗੇ. ਸੋ that's where we begin to question, ਕਿਉਂਕਿ ਇਸ ਤਰ੍ਹਾਂ ਕਈ ਲੋਕਾਂ ਨੇ ਜ਼ਿਕਰ ਕੀਤਾ ਹੈਗਾ ਕਮਿਊਨਿਟੀ 'ਚ ਵੀ ਤੁਸੀਂ ਆਏਂ ਕਰ ਦਿਓ, ਇਸ ਚੇਂਜ ਨੂੰ ਲਿਆ ਦਿਓ. ਐਂਡ ਵੀ ਹੈਵ ਟੂ ਬੀ ਵੈਰੀ ਕੇਅਰਫੁਲ ਜਦੋਂ ਅਸੀਂ ਕੋਈ ਚੀਜ਼ ਨੂੰ ਚੇਂਜ ਕਰਦੇ ਹਾਂ. ਇੱਕ ਤਾਂ ਫੈਡਰਲ ਲੈਵਲ 'ਤੇ ਸਾਨੂੰ ਇਕੁਅਲੀ ਅਪਲਾਈ ਕਰਨੀ ਪੈਂਦੀ ਆ ਹਰੇਕ ਨੂੰ. I can't target a community, that would be discriminatory. So ਜੇ ਅਸੀਂ ਟਾਰਗੇਟ ਵੀ ਕਰਨ ਲੱਗ ਗਏ, I'm sure ਆਪਣੀ ਕਮਿਊਨਿਟੀ 'ਚ ਵੀ ਲੋਕ ਕਹਿਣਗੇ ਵੀ ਤੁਸੀਂ ਸਾਡੇ ਬੱਚਿਆਂ ਨੂੰ ਕਿਉਂ ਨਹੀਂ ਓਪਰਚੁਨਿਟੀ ਦੇ ਰਹੇ, ਸਾਡੇ ਬੱਚਿਆਂ ਨੂੰ ਕਿਉਂ ਟਾਰਗੇਟ ਕਰ ਰਹੇ ਹੈਗੇ, right? So we have to be careful about that. ਇਹਦੇ ਹੋਰ ਵੀ repercussions ਹੋ ਸਕਦੇ ਆ. ਕਈ ਲੋਕ they sponsor children to come here and live with them for boarding, and at a very young age too. That's right. In grade 3, 4 it's like we bache aa sakte. Absolutely. And so all of those people will be caught. ਜੇ ਆਪਾਂ ਜ਼ਿਆਦਾ ਵਾਈਡ ਵੈਬ ਵੀ ਕਾਸਟ ਕਰਦੇ ਹੈਗੇ ਉਹਦੇ ਵਿੱਚ ਕਾਫੀ ਹੋਰ ਵੀ ਲੋਕ ਕੈਚ ਹੁੰਦੇ ਹੈਗੇ ਨੇ. So we have to think very hard about what we're going to do about that. Doesn't mean amendments ਕੋਈ policies ਦੇ ਨਾਲ ਹੋ ਨਹੀਂ ਸਕਦੇ ਹੈਗੇ, ਪਰ also ਜੋ ਮੈਨੂੰ ਸੁਣਨ 'ਚ ਆ ਰਿਹਾ ਹੈਗਾ, ਜੋ ਕੰਪਲੇਂਟਸ ਮੇਰੇ
ਆਫਿਸ ਦੇ ਵਿੱਚ ਆ ਰਹੀਆਂ ਹੈਗੀਆਂ ਨੇ ਕੁਝ ਸਟੂਡੈਂਟਸ ਤੋਂ ਮੈਂ ਕੁਝ ਲੈਟਰਸ ਦੇ ਥਰੂ ਉਹਨਾਂ ਨੂੰ ਰੇਜ਼ ਕੀਤਾ ਹੈਗਾ ਆ ਪ੍ਰੋਵਿੰਸ ਦੇ ਨਾਲ ਜੋ ਉਹਨਾਂ ਦੀ ਮਿਨਿਸਟਰੀ ਹੈਗੀ ਆ that's responsible for colleges and educational institutions. I think the problem lies in overcapacity in some schools as well. क्योंकि कई जगह च over concentration ज़्यादा हो रहा हैगा and ਉਹਨਾਂ ਨੂੰ schools ਨੂੰ license ਦੇਣ ਦੇ ਵਿੱਚ ਜਾਂ I think there should be some more follow up ਵੀ ਕਿਹੜੇ schools ਖੁੱਲ ਰਹੇ ਹੈਗੇ ਨੇ ਉਹ ਕਿਸ quality of education ਦੇ ਰਹੇ ਹੈਗੇ ਆ ਕਿਉਂਕਿ at the same time ਸਿਰਫ ਇਹੀ ਇਸ਼ੂ ਨਹੀਂ ਹੈਗਾ ਵੀ ਬੱਚੇ ਯੰਗ ਏਜ ਆ ਰਹੇ ਨੇ ਪਰ ਉਹਨਾਂ ਨੂੰ ਕੀ ਚੰਗੀ ਵਿਦਿਆ ਮਿਲ ਰਹੀ ਹੈਗੀ ਆ ਇੱਥੇ ਸਕੂਲ ਦੇ ਵਿੱਚ ਸਰਵਿਸਿਜ਼ ਮਿਲ ਰਹੇ ਹੈਗੇ ਨੇ ਸਕੂਲ ਦੇ ਵਿੱਚ you have nurses, you have counselors, you have lots of things in regular schools and so ਇਹਦੀ ਵੀ ਕਮੀ ਹੈਗੀ ਆ ਰਹੀ ਇਸ ਟਾਈਮ ਤੇ and so we're trying to figure out immigration minister recently ਆਇਆ ਸੀ ਬਰੈਂਪਟਨ ਦੇ ਵਿੱਚ so ਇਸ ਤਰ੍ਹਾਂ ਦੇ ਜਿਹੜੇ ਸਰਵਿਸ ਗਰੁੱਪਸ ਨੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਸੀ ਜਿਨ੍ਹਾਂ ਦਾ ਵੀ ਕਨੈਕਸ਼ਨ ਇਸ ਮੁੱਦੇ ਦੇ ਨਾਲ ਹੈਗਾ ਆ ਸ਼ੇਰਡਨ ਕਾਲਜ ਨੂੰ ਵੀ ਇਨਵਾਈਟ ਕੀਤਾ ਗਿਆ ਹੋਰ ਜੋ ਸਾਡੇ ਏਰੀਆ ਦੇ ਵਿੱਚ ਹੈਗੇ ਨੇ ਸਾਰੇ ਨਾਟ ਆਲ ਓਵਰ ontario ਪਰ ਇਨਪੁਟ ਲੈਣ ਲਈ ਵੀ ਕੀ ਕੀਤਾ ਜਾ ਸਕਦਾ ਜਿਹੜੇ ਇਸ਼ੂਜ਼ ਅਰਾਈਜ਼ ਹੋ ਰਹੇ ਨੇ ਐਂਡ ਜਿਸ ਤਰ੍ਹਾਂ ਆਪਣੇ ਜਿਹੜੀਆਂ ਸਰਵਿਸ ਪ੍ਰੋਵਾਈਡਰ ਵੀ ਹੈਗੇ ਨੇ ਨਿਊਕਮਰ ਸੈਟਲਮੈਂਟ ਪ੍ਰੋਵਾਈਡਰਸ ਨੇ ਵੀ ਉਹਨਾਂ ਨੂੰ ਕੀ ਇਸ਼ੂਜ਼ ਆ ਰਹੇ ਨੇ ਆਈ ਥਿੰਕ ਕਾਫੀ ਚੰਗੀ ਫੀਡਬੈਕ ਮਿਨਿਸਟਰ ਨੂੰ ਉਹਦੇ ਵਿੱਚ ਦਿੱਤੀ ਗਈ ਆ ਇਹ ਇਸ਼ੂਜ਼ ਰੇਜ਼ ਕੀਤੇ ਗਏ ਨੇ ਐਂਡ ਖਾਸ ਕਰਕੇ ਜੇ ਤੁਹਾਡੇ ਇੰਡੀਆ ਵੀ ਵਿਊਅਰਸ ਦੇਖ ਰਹੇ ਹੈਗੇ ਨੇ ਜਾਂ ਇੱਥੇ ਦੇਖ ਰਹੇ ਨੇ ਜਿਨ੍ਹਾਂ ਦੇ ਰਿਸ਼ਤੇਦਾਰ ਇੰਡੀਆ ਹੈਗੇ ਨੇ ਮੈਂ ਇਹ ਵੀ ਦੱਸਣਾ ਚਾਹੂੰਗੀ ਵੀ ਜਿਹੜੇ ਜਿੰਨੀ ਘੱਟ ਪੜ੍ਹਾਈ ਕਰਕੇ ਬੱਚੇ ਜਿਹੜੇ ਆ ਰਹੇ ਹੈਗੇ ਨੇ ਉਹਨਾਂ ਨੂੰ ਗਾਹਾਂ PR ਦੇ ਪੁਆਇੰਟਸ ਲੈਣ ਲਈ ਵੀ ਥੋੜੀ ਦਿੱਕਤ ਆਉਂਦੀ ਹੈ ਇਟਸ ਨਾਟ ਐਜ਼ ਈਜ਼ੀ ਫॉर them ਰਾਈਟ ਜਿਹੜੇ ਗ੍ਰੈਜੂਏਸ਼ਨ ਕਰਕੇ ਆਉਂਦੇ ਹੈਗੇ ਨੇ ਤੇ ਫਿਰ ਇੱਥੇ ਪੋਸਟ ਗ੍ਰੈਜੂਏਟ ਡਿਗਰੀਜ਼ ਕਰਦੇ ਹੈਗੇ ਨੇ ਜਾਂ ਡਿਪਲੋਮਾਸ ਉਹਨਾਂ ਨੂੰ ਪੁਆਇੰਟਸ ਵੀ ਜ਼ਿਆਦਾ ਬਣਦੇ ਹੈਗੇ ਆ PR ਲੈਣ ਲਈ ਜਿਹੜੇ ਬਿਨਾਂ ਉੱਥੇ ਗ੍ਰੈਜੂਏਸ਼ਨ ਕਰਨ ਤੋਂ ਆਉਂਦੇ ਨੇ ਉਹਨਾਂ ਲਈ PR ਨਹੀਂ ਸੌਖੀ ਹੈਗੀ ਇੱਥੇ ਮਿਲਣੀ I can't say ਹਰ ਇੱਕ ਦਾ ਕੇਸ ਤੇ ਡਿਪੈਂਡ ਕਰਦਾ ਹੈਗਾ ਪਰ getting PR the chances are much lower so I think ਇਹ ਚੀਜ਼ ਦੀ ਵੀ ਐਜੂਕੇਸ਼ਨ ਦੇਣ ਦੀ ਲੋੜ ਹੈਗੀ ਆ ਵੀ ਜੇ ਤੁਸੀਂ ਗ੍ਰੈਜੂਏਸ਼ਨ ਕਰਕੇ ਆਓਗੇ ਐਂਡ ਜੇ ਤੁਹਾਡਾ ਐਂਡ ਗੋਲ PR ਲੈਣਾ ਹੈਗਾ ਆ ਵੀ it's better if you ਗ੍ਰੈਜੂਏਸ਼ਨ ਕਰਕੇ ਆਵੋ ਤੁਸੀਂ ਤੁਹਾਨੂੰ ਪੁਆਇੰਟਸ ਵੱਧ ਮਿਲਣਗੇ ਜਾਂ ਤੁਹਾਨੂੰ ਜ਼ਿਆਦਾ ਚਿਰ ਇੱਥੇ ਪੜ੍ਹਨਾ ਪੈਣਾ at a very high cost right so those things I think everyone needs to be well informed I think ਸਭ ਤੋਂ ਜ਼ਿਆਦਾ ਪ੍ਰੋਬਲਮ ਹੈਗੀ ਆ ਵੀ ਜੋ ਪਾਲਿਸੀਜ਼ ਨੂੰ ਜਿਸ ਤਰ੍ਹਾਂ ਇੰਟੈਂਡ ਕੀਤਾ ਗਿਆ ਹੈਗਾ ਉਹਨੂੰ ਚੰਗੀ ਤਰ੍ਹਾਂ ਸਮਝ ਨਹੀਂ ਪਾ ਰਹੇ ਹੈਗੇ ਲੋਕ ਐਂਡ ਬਿਨਾਂ ਸੋਚੇ ਸਮਝੇ ਆ ਰਹੇ ਹੈਗੇ ਨੇ ਐਂਡ ਦੈਨ ਉਹਨਾਂ ਨੇ ਸੋਚਿਆ ਕੁਛ ਹੋਰ ਹੁੰਦਾ ਹੈਗਾ ਤੇ ਪਾਉਂਦੇ ਕੁਛ ਹੋਰ ਨੇ ਐਂਡ ਫਿਰ ਡਿਸਅਪੁਆਇੰਟਮੈਂਟ ਹੁੰਦੀ ਹੈਗੀ ਆ ਮੇਰੇ ਕੋਲ ਕੁਐਸਚਨ ਤਾਂ ਬਹੁਤ ਨੇ ਸੌਰੀ ਸਮਾਂ ਹੋ ਗਿਆ ਤੁਸੀਂ ਅਖੀਰ ਦੇ ਵਿੱਚ ਸਾਡੇ ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਹਾਂਜੀ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹੈਗੀ ਆ ਵੀ ਐਜ਼ ਯੂਰ ਮੈਂਬਰ ਆਫ ਪਾਰਲੀਮੈਂਟ ਫॉर ਬਰੈਂਪਟਨ ਨਾਰਥ ਤੁਹਾਨੂੰ ਸਾਰਿਆਂ ਨੂੰ obviously as I welcome you with open arms ਵੀ ਜੇ ਤੁਹਾਨੂੰ ਕੋਈ ਵੀ ਇਸ਼ੂ ਹੈਗਾ ਜਿਹਦੇ ਤੁਸੀਂ ਡਿਸਕਸ ਕਰਨਾ ਚਾਹੁੰਦੇ ਹੈਗੇ ਹੋ ਜਾਂ ਕੋਈ ਕੇਸ ਪ੍ਰੋਬਲਮ ਹੈਗੀ ਆ ਕੋਈ ਇਮੀਗ੍ਰੇਸ਼ਨ ਦੇ ਕੇਸ ਨੂੰ ਲੈ ਕੇ ਜਾਂ ਪੈਨਸ਼ਨ ਐਂਡ ਟੈਕਸ ਇਸ਼ੂਜ਼ ਤੁਸੀਂ ਸਾਡੇ ਆਫਿਸ 'ਚ ਆ ਸਕਦੇ ਹੈਗੇ ਹੋ ਸਾਡੇ ਬਹੁਤ ਹੀ ਵਧੀਆ ਸਟਾਫ ਹੈਗਾ ਐਂਡ ਮੇਰੇ ਨਾਲ ਵੀ ਬੈਠ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਉਸ ਮੁੱਦਿਆਂ 'ਤੇ ਅਖੀਰ ਦੇ ਵਿੱਚ ਆਲਸੋ ਜਿਸ ਤਰ੍ਹਾਂ ਆਪਾਂ ਇੰਟਰਵਿਊ ਦੇ ਵਿੱਚ ਵੀ ਗੱਲ ਕੀਤੀ ਹੈਗੀ ਆ ਵੀ ਅਸੀਂ ਤੁਹਾਨੂੰ ਹੈਲਪ ਵੀ ਕਰ ਸਕਦੇ ਹੈਗੇ ਹਾਂ ਜੇ ਕੋਈ ਇਸ਼ੂ ਫੈਡਰਲ ਨਹੀਂ ਹੈਗਾ ਵੀ ਤੁਸੀਂ ਕਿਹਦੇ ਕੋਲ ਜਾ ਸਕਦੇ ਹੋ ਤੁਹਾਡਾ ਕੌਣ ਲੋਕਲ ਮੈਂਬਰ ਹੈਗਾ ਆ ਜਿਹੜਾ ਤੁਹਾਨੂੰ ਰੈਪਰੈਜ਼ੈਂਟ ਕਰਦਾ ਹੈਗਾ ਜਿਹਦੇ ਕੋਲ ਤੁਸੀਂ ਗੱਲਬਾਤ ਕਰ ਸਕਦੇ ਹੋ ਐਂਡ ਅਸੀਂ ਉਹ ਅਰੇਂਜਮੈਂਟਸ ਬਣਾ ਸਕਦੇ ਹਾਂ ਪਰ ਆਈ ਥਿੰਕ ਇਟਸ ਆਲਵੇਜ਼ ਇੰਪੋਰਟੈਂਟ ਵੀ ਆਪਾਂ ਫੁੱਲੀ ਇਨਫੋਰਮਡ ਹੋਈਏ ਐਂਡ ਵੀ ਨੋ ਹੂ ਆਵਰ ਮੈਂਬਰਸ ਆਰ ਐਂਡ ਉਹ ਕਿਸ ਇਸ਼ੂ 'ਤੇ ਡਾਇਰੈਕਟਲੀ ਇੰਪੈਕਟ ਕਰ ਸਕਦੇ ਹੈਗੇ ਆ ਐਂਡ ਉਹਨਾਂ ਦੇ ਨਾਲ ਜਾ ਕੇ ਆਪਾਂ ਉਸ ਇਸ਼ੂ 'ਤੇ ਗੱਲਬਾਤ ਕਰੀਏ रूबी जी हमदर्द स्टूडियो च आउण दा बहुत बहुत धन्नवाद थैंक यू